बिस्मिल्लाहिर्रहमानिर्रहीम, अस्सलाम वालेकुम। क्या हाल चाल है? उम्मीद करना तुझे सारे ठीक हो। तो मैं भी ठीक हूँ। तुम वेख रहे हो लूणा ब्लॉग। तो मैं साजद, काफ़ी अरसे बाद एक नया ब्लॉग है। मैं कि यार चलो यार ना अज ब्लॉग ही बनाने हैं। एक प्लेयर की स्टोरी है। बैर गया से फिर वापस आ गया। मैं चलो अज ना स्टोरी सुन हंसना नहीं है, गल मजाक नहीं पानी है, गल बड़ी सीरीयस है। ब्लॉग स्टार्ट करने से पहले चैनल जरूर सबसक्राइब कर लो। तो इंशाल्लाह मैं सोच रहा कि मैं ना हूँ अपनी रूटीन जी ने इस पर शेयर की करा। तुम कमेंट्स जरा मैं दसना। फिलहाल असं मैच तो जा रहे हैं चीचा वतनी। तो मेरे नाल गए फखर भाई शानी, अगे उस्ताद सुते भैन नाल, महराज मैडम है गई। मैच साडा चीचा वतनी हैगा। तो अगर चीचा वतनी के जेडे आन गए वह कमेंट्स जरूर मैं दसिया। स्टोरी कुछ इस तरह है कि एक साडा प्लेयर है बहुत ही अच्छा, किड़ा है थोड़ा आपे दसने, फखर भाई आन गए। इन्होंने ना अज तू मेरे ख्याल दो महीने पहले तीन चार साल पहले डेंकी लाई है। कितने की लाई है? फिर इन्होंने पूछने फखर भाई, फिर सुरत हाल थोड़ी दसो ना कि अजकल जो है ना छोटे छोटे प्लेयर वो भी आते हैं कि असं डेंकी ला के बाहर जाना चाहते हैं। कोई तुम उन्होंने गाइड करो ना कि करनी चाहिए या नहीं करनी चाहिए। भाई जी डेंकी है ना, हाँ वो तो बंजुला मैं अपने आप ना करना। अच्छा डेंकी तो नहीं लानी चाहिए, घर वाले तो भी दूर रहना। हाँ तो कोई तकलीफा भी चेंज दी आनी है, भूख तास काट के जाना। अच्छा तो बाकी मामलात जेड़े आए ना, हाँ एमराज भी साडा जेड़ा ये भी हुन तुलिया करना। अच्छा सलाह दा ड्राइवर है ये भी बाहर जान दे, ये भी हुन डेंकी दे तैयार है ना। अच्छा थोड़े जहन च किवें आया कि मैं यार डेंकी लावां ते बाहर जावां? भाई ना तो जाना कोई ना, जी दोस्त आए थे उन्ना बस इंजे प्रोग्राम बन गए उन्ना के चलिए। अच्छा मैं भी आके चलो वेल नहीं है वॉलीबॉल भी बोले इंज को ना खड़ी कोई ना बिल्कुल ते बस इंजे मूड ही बनया छोरा सारे बेलियां संगिया दा। हां सेल्स पट्टे दा। अच्छा अगू जिस टाइम तफ्तान गए ओ तू मेरे का डेंकी दी तरतीब लाग। अच्छा ओ तू जाके का प्लान बनया थोड़ा उस तो का फिर पैदल पैदल गए या ये तू चलो पाकिस्तान तो स्टार्ट करो ना जितना तक भतीजे हो वो थोड़ी आपकी दास्तान थोड़ी सुनाओ ना गमगीन। दफ्तान तू अगे टूना बनाए डाले शाले। अच्छा वो डालिया तो बात बा लेंगे आवाम सारी नू। हाँ वो फिर अगर बार्डर तीन लै के बंद। अच्छा अभी फिर कुवेटे। अच्छा कुवेटा गए? कुवेटे तो जना रेत इलाका जिले पहाड़ी नजदीक आ गए। हाँ उस तू फिर अगर पैदल लै बंद। अच्छा बाड़ी क्रॉस करनी। हाँ वो बाड़ी की उंचाई भी बहुत सारी होंगी ने। अच्छा रश भी बड़ा होंदा हुई भावा हुण बहुत ज्यादा डेंकी लांदी भी मंडी गुजरात शाहकोटे ने। तुसी टोटल कितने मास्टर हैं इन चीजां दे? तुसी टोटल कितने बंदे हैं? असी को आए 3-100 बंदे, एक टोला वड्डा 300 दा उन्ने नाल ही असी रलेया। अच्छा ते उस तो अगा फिर उत्ते जाके ईरान ही पहुंचे। हां उत्ते को बेली संगी उन्हां को खाना शाना खादा। अच्छा वो एक करी उत्ते नाते शोते कपड़े शपड़े बदले फिर उस तो अगा जनाब ਗੱਡੀਆਂ ਦਾ ਸਫ਼ਰ ਕਰਨਾ ਸ਼ੁਰੂ ਕਰ ਦਿੱਤਾ ਤਹਿਰਾਨ ਤਾਈਂ। ਅੱਛਾ ਤਹਿਰਾਨ ਤੋਂ ਫਿਰ ਅਗਾਂ ਜਨਾਬ ਮੇਰੀ ਉਹਨਾਂ ਵੱਡੀਆਂ ਗੱਡੀਆਂ ਮੰਗਾਈਆਂ ਉਹਨਾਂ ਦੇ ਵਿੱਚ ਉਹਨਾਂ ਸੀਟਾਂ ਉੱਤੇ ਬਾ ਕੇ ਯਾਨੀ ਕਿ ਲੈ ਗਿਆ ਅਗਲੇ ਬਾਰਡਰ ਤੇ ਅਗਲੇ। ਅੱਛਾ ਉਹ ਫਿਰ ਉੱਥੋਂ ਅਗਾਂ ਤੁਰਕੀ ਜਿਸ ਟਾਈਮ ਬਾਰਡਰ ਕ੍ਰਾਸ ਕੀਤਿਆ। ਹਾਂ ਉੱਥੇ ਇੱਕ ਅਦਨਾ ਸ਼ਹਿਰ ਹੈ ਜੀ ਤੁਰਕੀ ਦਾ। ਅੱਛਾ ਤੁਰਕੀ ਦਾ? ਹਾਂਜੀ ਉਹਦੇ 'ਚ ਜਾ ਕੇ ਬੈਠੇ ਸ਼ਹਿਰ। ਹਾਂ ਸੰਗੀ ਬਾਬਾ ਸਾਰਾ ਜਿਨ੍ਹਾਂ ਨੂੰ ਮੁੜ ਪਤਾ ਲੱਗ ਗਿਆ ਵੀ ਖੇਲੀ ਵਾਲੀਬਾਲ ਦੇ ਖਿਲਾੜੀ ਜਗਾੜੀ ਵੀ ਆਏ। ਅੱਛਾ ਤੇ ਜਿਹੜੇ ਮਾੜਾ ਮੋਟਾ ਜਾਣਦੇ ਆ ਉਹ ਆ ਗਏ ਉੱਥੇ ਗੱਪਾ ਛੱਪਾ ਲੱਗਦੀ ਰਹੀ ਉੱਥੋਂ ਮੁੜ ਜਿਸ ਟਾਈਮ ਹਰ ਬੰਦਾ ਤੈਨੂੰ ਪਤਾ ਅੱਜ ਕੱਲ੍ਹ ਚੌਧਰੀ ਹੋ ਚੌਧਰੀ ਆ ਉਹ ਚੋਰ ਚਾਰ ਹੈ ਸਾਰੇ। ਹਾਂ ਉਹ ਚੀਜ਼ਾਂ ਚੂਜ਼ਾਂ ਲੈਣ ਗਏ ਤੁਰਕਸ਼ ਆਉਂਦੀ ਕਿਸੇ ਨੂੰ ਕੋਈ ਨਹੀਂ। ਅੱਛਾ ਉਹਨਾਂ ਫਿਰ ਉੱਥੇ ਕੰਪਲੇਨ ਕਰ ਦਿੱਤੀ ਤੁਰਕੀ ਆ ਦੁਕਾਨ ਵਾਲੇ ਸਾਨੂੰ ਪਰੇਸ਼ਾਨ ਕਰ ਰਹੇ ਨੇ ਪਰ ਕਿੱਥੋਂ ਆ ਗਏ। ਅੱਛਾ ਚੋਰ ਕੋ ਸਿਆਲਕੋਟ ਦੇ ਆਏ ਉਹਨਾਂ ਕੋ ਚੀਜ਼ਾਂ ਲਈਆਂ ਮਕਾਇਆ ਮੰਗਿਆ ਉਹਨੇ ਤੇ ਉਹ ਇਹਨਾਂ ਵਿੱਚ ਉਹਨਾਂ ਦੀ ਆਪਸ ਵਿੱਚ ਨਾ ਲੜਾਈ ਹੋ ਗਈ ਤੁਰਕੀ ਵਾਲੇ ਦੁਕਾਨਦਾਰ। ਅੱਛਾ ਉਹਨਾਂ ਬਾਈ ਫਿਰ ਉੱਥੇ ਕੰਪਲੇਨ ਚਾ ਕੀਤੀ ਪੁਲਿਸ ਆ ਗਈ। ਪੁਲਿਸ ਆ ਗਈ ਉਹ ਜਨਾਬ ਸਾਰਿਆਂ ਨੂੰ ਬਾਇਜ਼ਤ ਤਰੀਕੇ ਨਾਲ ਆਇਆ ਗੱਡੀ 'ਚ। ਅੱਛਾ ਉਹ ਲੈ ਕੇ ਥਾਣੇ ਟੁਰ ਗਿਆ। ਹਾਂ ਥਾਣੇ ਫਿਰ ਉਹਨਾਂ ਜਨਾਬ ਮੇਰੀ ਜਿਲ੍ਹੇ ਅੰਗੂਠਾ ਸ਼ੰਗੂਠਾ ਲਵਾਇਆ ਮੈਂ ਬਾਇਓਡੇਟਾ ਸਾਰਾ ਕਲੀਅਰ ਆਇਆ। ਅੱਛਾ ਪਾਸਪੋਰਟ ਸ਼ਨਾਖਤੀ ਕਾਰਡ ਹਰ ਚੀਜ਼ ਕਲੀਅਰ ਹੈ ਉਹ ਨਾਟਕ ਜਨਾਬ ਉਹਨਾਂ ਕਿਹਾ ਜੋ ਸੁਣਿਆ
ਕਿ ਤੂੰ ਆਏ ਉੱਥੇ ਜਾ ਉਹ ਹੁਣ ਸਾਨੂੰ ਕੋਈ ਨਾ ਮਹੀਨਾ ਕੋ ਤੇ ਰੱਖਿਆ ਚੰਗੀ ਉਹਨਾਂ ਖਾਤਰ ਤਵਾਜ਼ੀ ਲੰਗਰ ਸ਼ੰਗਰ ਮੈਂ ਠੀਕ ਦਿੰਦੇ ਨਾ ਮੈਂ ਕੋਈ ਨਾ ਖਾਤਰ ਤਵਾਜ਼ਰ ਕੀਤੀ ਨਹੀਂ ਨਹੀਂ ਮਾਰਦੇ ਨਹੀਂ ਤੁਰਕੀ ਵਾਲੇ ਬੰਦੇ ਬਹੁਤ ਅੱਛੇ ਹਨ ਹਾਂ ਤੇ ਮਾਰਨ ਵਾਲਾ ਸਿਸਟਮ ਉਹ ਦੇਖੋ ਨਹੀਂ ਉਹ ਪਾਕਿਸਤਾਨ ਵਿੱਚ ਹੀ ਹੈ ਉਹ ਫਿਰ ਜਨਾਬ ਉਹ ਤੂੰ ਮਹੀਨਾ ਡੇਢ ਬਾਅਦ ਉਹਨਾਂ ਸਾਡੀਆਂ ਟਿਕਟਾਂ ਹਾਂ ਕਰਵਾਈਆਂ ਹੁਣ ਜਹਾਜ਼ ਤੇ ਆਏ ਸਾਨੂੰ ਜਹਾਜ਼ ਤੇ ਇਸਲਾਮਾਬਾਦ ਛੱਡਿਆ ਵਾਹ ਜੀ ਵਾਹ ਆਪਣੀ ਪੁਲਿਸ ਦੇ ਕਾਬੂ ਆ ਗਏ ਅੱਛਾ ਇਹ ਭਾਈ ਆ ਰਹੇ ਇਹਨਾਂ ਕੋਲ ਲਿਟਰੇਸ਼ਨ ਕੀਤੀ ਕੋਈ ਇਹਨਾਂ ਜਨਾਬ ਮੇਰੀ ਜੁਰਮਾਨਾ ਕੀਤਾ ਅੱਛਾ ਫੀ ਬੰਦੇ 30,000 ਓਏ ਅੱਛਾ ਅੱਛਾ ਉਹ ਬਲਾ 30,000 ਸਾਡੇ ਤਾਂ ਚੋਰ ਉੱਤੇ ਬੇਲੀ ਜਿਹੀ ਆਈ ਮੇਰੇ ਤਾਂ ਬਚ ਗਿਆ ਤਾਂ ਮੁੜ ਬਾਕੀਆਂ ਸਾਰਿਆਂ ਦਿੱਤੇ ਬਾਈ ਜੀ ਇਹ ਜਿਹੜਾ ਡੈਂਕੀ ਵਾਲਾ ਸਿਸਟਮ ਹੈ ਨਾ ਇਹ ਬੜਾ ਭੈੜਾ ਹੈਗਾ ਬਿਹਤਰ ਇਹ ਹੈ ਜਿਹੜੇ ਤੁਸੀਂ ਡੈਂਕੀ ਦੇ ਪੈਸੇ ਦੇਣੇ ਨਾ ਹੋਵੇ ਇੱਥੇ ਪਾਕਿਸਤਾਨ ਲਾ ਕੇ ਆਪਦਾ ਸਿਸਟਮ ਆਪਣਾ ਸਿਸਟਮ ਕਾਰੋਬਾਰ ਬੰਦਾ ਬਣਾ ਲਵੇ ਹੁਣ ਤਾਂ ਪਾਕਿਸਤਾਨ ਵਿੱਚ ਵੀ ਬੰਦਾ ਭੁੱਖਿਆ ਨਹੀਂ ਨਾ ਮਰਦਾ ਨਹੀਂ ਮਰਦਾ ਬਿਲਕੁਲ ਜਿਹੜੀ ਮੰਗਾਈ ਹੋ ਗਈ ਜਿਹੜੀ 100 ਦੀ ਚੀਜ਼ ਹੈ ਉਹ 500 ਦੀ ਜੁਲਬ ਨਹੀਂ ਬਿਲਕੁਲ ਇਹ ਨਹੀਂ ਗੱਲ ਹੈ ਆਪਦਾ ਕੋਈ ਸਿਸਟਮ ਨਾ ਆ ਇੱਕ ਛੋਟੀ ਜਿਹੀ ਦਾਸਤਾਨ ਸੀ ਫਤਰ ਬਾਈ ਦੀ ਡੈਂਕੀ ਜਿਹੜੀ ਲਾਈ ਹੈਗੀ ਅਗਰ ਤੁਹਾਡਾ ਵੀ ਦਿਲ ਕਰੇ ਤਾਂ ਲਾ ਲਵੇ ਕੋਈ ਨਹੀਂ ਕਹਿ ਰਿਹਾ ਨਹੀਂ ਲਾਣੀ ਚਾਹੀਦੀ ਭਾਈ ਜਾਨ ਉਹ ਟੈਨਸ਼ਨ ਆਉਂਦੀਆਂ ਹੀ ਨੇ ਬਿਲਕੁਲ ਇਹ ਮੈਂ ਗੱਲ ਕਰਦੇ ਆ ਤੁਸੀਂ ਦੂਰ ਤੇ ਲੱਗਦੇ ਰਿਸ਼ਤੇਦਾਰ ਸਾਰਿਆਂ ਤੋਂ ਦੂਰ ਬਿਲਕੁਲ ਇਹ ਮੈਂ ਗੱਲ ਉਹ ਮੁੜ ਜਿਹੜੇ ਪਹੁੰਚ ਗਏ ਨੇ ਉਹ ਤਾਂ ਬੱਲਾ ਮੁੜ ਸੈਟਲ ਹੋ ਗਏ ਨੇ ਹਾਂ ਹੁਣ ਤਾਂ ਮੁੜ ਇਹ ਦੁਆ ਕਰੀਂਦੀ ਅੱਲਾ ਕਰੇ ਜਿਹੜੇ ਡੈਂਕੀ ਲਾਉਂਦੇ ਨੇ ਉਹ ਤੋੜ ਸ਼ਾਲਾ ਪੜ ਜਾਣ ਸਹੀ ਅੱਪੜ ਜਾਣ ਬਿਲਕੁਲ ਇਸ ਸੜਕ ਵੇਖ ਕੇ ਕ੍ਰਾਸ ਕਰਨੀ ਚਾਹੀਦੀ ਕਿਉਂਕਿ ਅੱਜ ਕੱਲ੍ਹ ਮੋਟਰਸਾਈਕਲ ਤੇ ਜਿਹੜੇ ਵੀ ਹਨ ਨਾ ਉਹ ਨਹੀਂ ਮਿਲਦੇ ਉਹ ਵੇਖੀ ਗੱਲ ਹੋਈ ਨਾ ਕਿ ਮੋਟਰਸਾਈਕਲ ਵਾਲੇ ਨਾ ਧਿਆਨ ਕੋਈ ਨਹੀਂ ਹੁੰਦਾ ਵਿੱਚ ਠੋਕਣ ਲੱਗਿਆ ਫਿਲਹਾਲ ਕੰਬਾਲੀਏ ਪਹੁੰਚੇ ਆਏਗੇ ਫਿਰ ਥੋੜ੍ਹੀ ਜਿਹੀ ਰੈਸਟ ਕਰ ਰਹੇ ਹਾਂ ਪਾਣੀ ਛੁਣੀ ਪੀਂਦੇ ਹਾਂ ਕੋਈ ਚੀਜ਼ ਖਾਂਦੇ ਪੀਂਦੇ ਹਾਂ ਫਿਰ ਅੱਗੇ ਜਾਂਦੇ ਹਾਂ ਮੈਚ 'ਤੇ ਫਖਰ ਸ਼ੇਖ ਸਾਹਿਬ ਬੜੇ ਗਮਗੀਨ ਬੈਠੇ ਹੋ ਜਾਣਗੇ ਵਜ੍ਹਾ ਪਤਾ ਕੀ ਹੈ ਬੈਠੇ ਹਾਂ ਵੇਟ ਕਰ ਰਹੇ ਹਾਂ ਦਰਅਸਲ ਨਾ ਅੱਜ ਕੱਲ੍ਹ ਸੁਰਤ ਹਾਲ ਬੜੀ ਖਰਾਬ ਹੋਈ ਮਹਿੰਗਾਈ ਬੜੀ ਹੋ ਗਈ ਹੈ ਅਤੇ ਪੈਸੇ ਦੇਣ ਦੀ ਵਾਰੀ ਨੂੰ ਬੰਦੇ ਸਾਰੇ ਨੱਸ ਜਾਂਦੇ ਹੋਣਗੇ ਬਿਹਤਰ ਇਹੀ ਹੈ ਕਿ ਖਿਲਾੜੀ ਜਿਹੜੇ ਚੰਗਾ ਕਰਦੇ ਪਹਿਲੇ ਪੈਸੇ ਲੈ ਲੈਂਦੇ ਹੋਣਗੇ ਉਹ ਤੁਸੀਂ ਆਵਾਮ ਆਉਂਦੇ ਹੋ ਖਿਲਾੜੀ ਯਕੀਆਂ ਕਰਦੇ ਆ ਕੀ ਕਰਨ ਮਸਕੀਨ ਨਾ ਬਹਿਣ ਯਕੀਆਂ ਕਰਨ ਤਾਂ ਨਹੀਂ ਖਿਲਾੜੀਆਂ ਨੇ ਯਕੀਆਂ ਹੋਈ ਪਈਆਂ